ਦਾ ਨਾਮ ਸਰ ਚੇਤਨ ਸਿੰਘ ਸਹਿ ਵਿਦਿਆਕਾਰੀ ਵਿੱਦਿਆ ਮੰਦਿਰ ਮਾਨਸਾ। ਮੈਂ 6ਵੀਂ ਕਲਾਸ ਵਿੱਚ ਪੜ੍ਹਦੀ ਹਾਂ। ਮੇਰੇ ਮਾਤਾ ਦਾ ਨਾਮ ਨੀਤੂ ਰਾਣੀ, ਮੇਰੇ ਪਿਤਾ ਦਾ ਨਾਮ ਮਿੱਠੂ। ਮੈਨੂੰ ਬਚਪਨ ਤੋਂ ਹੀ ਰਾਈਟਿੰਗ ਦਾ ਬਹੁਤ ਸ਼ੌਂਕ ਸੀ ਅਤੇ ਮੈਂ ਹਰ ਇੱਕ ਫੰਕਸ਼ਨ ਅਤੇ ਕੋਈ ਵੀ ਕੰਪੀਟੀਸ਼ਨ 'ਚ ਮੈਂ ਭਾਗ ਲੈਂਦੀ ਹੀ ਲੈਂਦੀ। ਮੈਂ ਜਦ ਫ੍ਰੀ ਹੁੰਦੀ ਹਾਂ ਤਾਂ ਮੈਂ ਰਾਈਟਿੰਗ, ਲੂਡੋ ਖੇਡਦੀ ਹਾਂ। ਜਗਦੀਪ ਕੁਮਾਰ ਪਟਿਆਲ, ਪ੍ਰਿੰਸੀਪਲ ਸਰਦਾਰ ਚੇਤਨ ਸਿੰਘ ਸਰਵ ਵਿਦਿਆਕਾਰੀ ਵਿੱਦਿਆ ਮੰਦਿਰ ਮਾਨਸਾ। ਹਮਾਰੇ ਵਿਦਿਆਲਿਆ ਕੇ ਅੰਦਰ ਹੈਂਡ ਰਾਈਟਿੰਗ ਕਾ ਕਾਰਿਕ੍ਰਮ ਵਿਸ਼ੇਸ਼ ਤੌਰ ਪਰ ਕੀਆ ਜਾਤਾ ਹੈ, ਕਿਉਂਕਿ ਆਮ ਤੌਰ ਪਰ ਸਕੂਲ ਕੇ ਅੰਦਰ ਯੇ ਹੈਂਡ ਰਾਈਟਿੰਗ ਕਾ ਪਾਰਟ ਜੋ ਹੈ ਵੋ ਇਗਨੋਰਡ ਪਾਰਟ ਰਹਿਤਾ ਹੈ। ਹਾਲਾਂਕਿ ਯੇ ਹੈਂਡ ਰਾਈਟਿੰਗ ਕਾ ਪਾਰਟ ਪੂਰੀ ਉਮਰ ਬੱਚੇ ਕੇ ਕਾਮ ਆਤਾ ਹੈ ਔਰ ਯੇ ਪਰਸਨੈਲਿਟੀ ਡਿਵੈਲਪਮੈਂਟ ਕਾ ਇੱਕ ਵਿਸ਼ੇਸ਼ ਟ੍ਰੇਟ ਹੈ। ਔਰ ਆਪਣੇ ਹੀ ਵਿਦਿਆਲਿਆ ਕੀ ਵਿੱਦਿਆ ਮੰਦਿਰ ਕੀ ਇੱਕ ਹੋਨਹਾਰ ਲੜਕੀ ਨੀਤਿਕਾ ਛਠੀ ਕਲਾਸ ਕੀ ਵੋ ਛਾਤਰਾ ਹੈ। ਬਾਕੀ ਐਕਟੀਵਿਟੀਜ਼ ਮੇਂ ਵੀ ਯੇ ਪਾਰਟੀਸਿਪੇਟ ਕਰਤੀ ਹੈ, ਲੇਕਿਨ ਹੈਂਡ ਰਾਈਟਿੰਗ ਮੇਂ ਇਸਕੀ ਵਿਸ਼ੇਸ਼ ਉਪਲਬਧੀ ਹੈ। ਔਰ ਅਭੀ ਯੇ
चार राउंड पास करने के बाद किसमें है कितना दम डीडी पंजाबी चैनल पे ये कार्यक्रम जो हो रहा है उसके ग्रैंड फिनाले में पहुंची है। मैं अपनी तरफ से, अपनी पूरी मैनेजमेंट की तरफ से और विद्या मंदिर परिवार की ओर से इस बच्ची को, नितिका को, शुभकामनाएं देता हूँ कि आगे बढ़े और स्कूल का, अपने एरिया का और माता पिता का नाम रोशन करे। धन्यवाद। मेरा नाम जगजीत सिंह, हैंडराइटिंग ते कैलीग्राफी टीचर मानसा, सरदार चेतन सिंह सर्व हितकारी सीनियर सेकेंडरी स्कूल मानसा विखे काम कर रहा। मैं इतों के प्रिंसीपल श्री जगदीप पटियाल जी, उन्हों का सुपना सी कि पूरे स्कूल की लिखाई है जी वो पूरी वधिया होवे। मैं लगता मानसा जिले से यह पहला स्कूल होगा जिथे कि हैंडराइटिंग ते कैलीग्राफी वाल विशेष ध्यान दिता जाता है। ये पहला स्कूल है, शायद पंजाब च पहला स्कूल होवे जिथे, पहली गल तो हैंडराइटिंग ते कैलीग्राफी का कोई टीचर रखे ही नहीं जाता। यह पहला स्कूल है जिथे हैंडराइटिंग ते कैलीग्राफी वाल श्री जगदीप पटियाल जी प्रिंसीपल सर ने ध्यान दिता, तो वो बदौलत अज साडे स्कूल की बच्ची है नितिका राणी। वो किसमें कितना है दम वो चार राउंड पार के पार करके फाइनल दे विच पहुंची है, साढ़े लिए बड़े माण वाली गल है पूरे स्कूल लिए। मैं लगता भी मेरी मेहनत, बच्ची की मेहनत पल्ले पई है। साढ़े बधाई दे पात्र ने इन्हां दे पेरेंट्स, बधाई दे पात्र ने सारा स्टाफ ते पूरा स्कूल। धन्यवाद है प्रिंसीपल सर का, जिन्हां की बदौलत, जिन्हां की हल्लाशेरी नाल असीं कम कर रहे हैं। धन्यवाद जी। मैं वाहिगुरू अगे दुआ करदा फाइनल दे विच मुकाबले विच जित के आवे, यही दुआ है। पेरेंट्स की तो टीचर दुआ ही कर सकते हैं, अगे बच्चे की मेहनत है। नमस्कार जी, मैं भुपिंदर कौर, सरदार चेतन सिंह सतकारी विद्या मंदिर मानसा विखे बतौर फिजिकल टीचर के तौर पर काम कर रही हूँ। साढ़े स्कूल राइटिंग वाल विशेष ध्यान दिता जाता है, क्योंकि राइटिंग ही बच्चे का अगे वधन का कारण बनता है। बच्चे जिन्हें टैसट वगैरह बच्चे के होंगे उस राइटिंग ही मेन चीज़ होंगी है। तो जिस तरह जगजीत सर ने तुम्हें दसिया सारा कुछ भी साढ़े प्रिंसिपल सर वालों भी ज़्यादा इस चीज़ पर बकायदा पीरियड लगाए जाते हैं बच्चों की राइटिंग वास्ते। तो इन बच्चों की राइटिंग के कारण ही बच्ची जी नितिका राणी है इस तक पहुँची है। मैं अगे भी इस लड़की नू, इस बेटी नू आशीर्वाद दिंदी हाँ भी अगे भी जित का सेहरा बन के वापस आवे। धन्यवाद।
ਫਸਟ ਰਾਊਂਡ ਭਿੱਖੀ ਹੋਏ, ਸੈਕਿੰਡ ਰਾਊਂਡ ਭਿੱਖੀ ਹੋਏ, ਥਰਡ ਰਾਊਂਡ ਵੀ ਭਿੱਖੀ ਹੋਏ, ਫੋਰਥ ਵੀ ਭਿੱਖੀ ਅਤੇ ਮੈਂ ਫਾਈਨਲ ਰਾਊਂਡ 'ਚ ਪਹੁੰਚ ਚੁੱਕੀ ਹਾਂ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਮੈਂ ਅਗਲਾ ਵੀ ਰਾਊਂਡ ਜਿੱਤ ਗਿਆ ਅਤੇ ਮਾਤਾ ਪਿਤਾ ਦਾ ਅਤੇ ਸਿਟੀ ਦਾ ਅਤੇ ਸਕੂਲ ਦਾ ਮੈਂ ਨਾਂ ਰੋਸ਼ਨ ਕਰ। ਮੈਂ ਮਾਤਾ ਪਿਤਾ ਅਤੇ KKHD ਦਾ ਥੈਂਕ ਯੂ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਨਮਸਕਾਰ, ਮੇਰਾ ਨਾਮ ਮਿੱਠੂ ਰਾਮ ਹੈ, ਮੇਰੀ ਬੇਟੀ ਨੀਤਕਾਣੀ ਹੈ ਜੋ ਕਿ ਇਹ ਪਹਿਲਾਂ ਵੀ ਕਈ ਫੈਸ਼ਨ ਸਕੂਲ ਦੇ ਵਿੱਦਿਆ ਭਾਰਤੀ ਸਕੂਲ ਮਾਨਸਾ ਦੇ ਵਿੱਚ ਜਿੱਤ ਚੁੱਕੀ ਹੈ। ਇੱਕ ਦਿਨ KKHD ਦੀ ਟੀਮ ਸਕੂਲ ਦੇ ਵਿੱਚ ਆਈ ਅਤੇ ਉਹਨਾਂ ਨੇ ਦੱਸਿਆ ਕਿ KKHD ਫਾਰਮ ਭਰੇ ਹਨ ਜਿਸ ਵਿੱਚ ਪਹਿਲਾਂ ਵੀ ਲਿਖਾਈ ਦੇ ਵਿੱਚ ਲਿਖਾਈ ਰਾਈਟਿੰਗ ਦੇ ਵਿੱਚ ਕਈ ਗੋਲਡ ਮੈਡਲ ਅਤੇ ਪ੍ਰਿੰਸੀਪਲ ਦੁਆਰਾ ਜਿੱਤ ਚੁੱਕੀ ਹੈ ਅਤੇ ਉਹਨਾਂ ਵੱਲੋਂ ਫਸਟ ਰਾਊਂਡ, ਸੈਕਿੰਡ ਰਾਊਂਡ ਅਤੇ ਥਰਡ ਰਾਊਂਡ ਅਤੇ ਸੈਮੀਫਾਈਨਲ ਰਾਊਂਡ ਜਿੱਤ ਚੁੱਕੀ ਹੈ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਮੇਰੀ ਬੇਟੀ ਨਿਤਕਾ ਰਾਣੀ ਪੰਜਵਾਂ ਰਾਊਂਡ ਜਿੱਤ ਕੇ ਵਿੱਚ ਫਸਟ ਡਿਵੀਜ਼ਨ ਹਾਸਲ ਕਰਕੇ ਬਸ ਆਵੇ। ਮੇਰਾ ਬੱਚਾ ਸ਼ੁਰੂ ਤੋਂ ਹੀ ਇਹ ਐਕਟਿੰਗ ਦੇ ਵਿੱਚ ਜਾਂ ਸਕੂਲ ਦੇ ਫੰਕਸ਼ਨਾਂ ਵਿੱਚ ਹਰ ਟਾਈਮ ਕਰਦਾ ਰਹਿੰਦਾ ਹੈ। ਮੌਕੇ ਮੌਕੇ 'ਤੇ ਟ੍ਰੇਨਿੰਗ ਸਕੂਲ ਦੁਆਰਾ ਦਿੱਤੀ ਜਾਂਦੀ ਹੈ ਅਤੇ ਉਸ ਸਮੇਂ ਸਕੂਲ ਦੀ ਪਾਲਣਾ ਕਰਦਾ ਰਹਿੰਦਾ ਹੈ ਅਤੇ ਘਰ ਦਾ ਜੋ ਵੀ ਕੰਮ ਹੁੰਦਾ ਉਸ ਵਿੱਚ ਵੀ ਹੱਥ ਵਟਾ ਹੁੰਦੀ ਹੈ। ਚਾਰ ਰਾਊਂਡ ਜਿੱਤ ਚੁੱਕੀ ਹੈ ਅਤੇ ਪੰਜਵਾਂ ਰਾਊਂਡ ਜਿੱਤ ਕੇ ਰੇਟਿੰਗ 'ਚ ਪੂਰੇ ਪੰਜਾਬ ਦਾ, ਮਾਨਸਾ ਦਾ ਅਤੇ ਸਕੂਲ ਦਾ ਅਤੇ ਪ੍ਰਿੰਸੀਪਲ ਦਾ ਨਾਂ ਉੱਚਾ ਕਰੇ ਅਤੇ ਪਹਿਲੇ ਸਥਾਨ 'ਤੇ ਜਿੱਤ ਹਾਸਲ ਕਰੇ। ਮੇਰਾ ਨਾਮ ਨੀਤੂ ਰਾਣੀ ਹੈ, ਮੇਰੇ ਬੱਚੇ ਦਾ ਨਾਮ ਨੀਤਿਕਾ ਰਾਣੀ ਹੈ। ਮੇਰਾ ਬੱਚਾ ਹਰ ਕੰਪੀਟੀਸ਼ਨ ਦੇ ਵਿੱਚ ਭਾਗ ਲੈਂਦਾ ਹੈ। ਮੇਰਾ ਬੱਚਾ ਮੇਰੇ ਨਾਲ ਬਹੁਤ ਵਧੀਆ ਰਹਿੰਦਾ ਹੈ, ਸ਼ਰਾਰਤਾਂ ਵੀ ਬਹੁਤ ਕਰਦਾ ਹੈ ਅਤੇ ਬੱਚਾ ਮੇਰੇ ਨਾਲ ਖੇਡਦਾ, TV ਵੇਖਦਾ, ਮੋਬਾਈਲ ਵੇਖਦਾ। ਮੇਰਾ ਬੱਚਾ ਸਕੂਲ ਦੇ ਵਿੱਚ ਐਕਟਿਵ ਵੀ ਹੈ ਅਤੇ ਉਹਦਾ ਸਕੂਲ ਦੇ ਵਿੱਚੋਂ ਬਹੁਤ ਵਧੀਆ ਨੰਬਰ ਅਤੇ ਵਧੀਆ ਲੈ ਕੇ ਆਉਂਦੇ ਹਨ। ਮੇਰੇ ਬੱਚੇ ਨੂੰ ਸ਼ੁਰੂ ਤੋਂ ਹੀ ਰਾਈਟਿੰਗ ਦਾ ਸ਼ੌਂਕ ਸੀਗਾ ਕਿ ਮੈਂ ਰਾਈਟਿੰਗ ਦੇ ਵਿੱਚ ਕੰਪੀਟੀਸ਼ਨ ਜਾਂ ਕੋਈ ਵੀ ਭਾਗ ਲਵਾਂ। ਮੇਰਾ ਬੱਚਾ ਬਚਪਨ ਤੋਂ ਬਹੁਤ ਸ਼ਰਾਰਤ ਅਤੇ ਬਹੁਤ ਉਹ ਕਰਦਾ ਸੀ ਅਤੇ ਫਿਰ ਵੀ ਬੱਚਾ ਮੇਰਾ
ਨੋਰਮਲ ਹੀ ਰਹਿੰਦਾ ਸ਼ੁਰੂ ਤੋਂ। ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਮੇਰਾ ਬੱਚਾ 4 ਕੰਪੀਟੀਸ਼ਨ ਜਿੱਤ ਕੇ 5ਵੇਂ ਰਾਊਂਡ ਵਿੱਚ ਜਾ ਪਹੁੰਚਿਆ ਹੈ। ਇਸ ਕਰਕੇ ਮੇਰਾ ਵਾਹਿਗੁਰੂ ਮੇਰੇ ਇਹੀ ਅਰਦਾਸ ਕਰਦੇ ਕਿ ਮੇਰਾ ਬੱਚਾ ਗ੍ਰੈਂਡ ਫਾਈਨਲੇ ਜਿੱਤ ਕੇ ਆਵੇ ਅਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਅਤੇ ਸਕੂਲ ਦਾ ਨਾਮ ਰੋਸ਼ਨ ਕਰੇ, ਪੰਜਾਬ ਦਾ ਨਾਮ ਰੋਸ਼ਨ ਕਰੇ। ਸਾਰੀ ਵਿੱਚ ਸੌਂਫ ਜਿਵੇਂ ਅਮਚੂਰ ਅਤੇ ਅਨਾਰਦਾਨਾ ਵੱਖ ਵੱਖ ਲਿਫਾਫਿਆਂ ਅੰਦਰ ਬੈਠ ਰਹੇ ਹਨ ਸਨ। ਇੱਕ ਵਾਰ ਜਦੋਂ ਮਈ ਦਾ ਮਹੀਨਾ ਆਇਆ, ਦੁਪਹਿਰ ਵੇਲੇ ਇਲਾਇਚੀ ਨੂੰ ਬੜੀ ਗਰਮੀ ਲੱਗੀ। ਉਹ ਸਭ ਤੋਂ ਜਲਦੀ ਲਿਫਾਫੇ ਵਿੱਚੋਂ ਬਾਹਰ ਆ ਗਈ। ਫਿਰ ਸੌਂਫ ਨੂੰ ਵੀ ਗਰਮੀ ਲੱਗੀ ਅਤੇ ਜਵਾਨ ਨੂੰ ਵੀ ਗਰਮੀ ਲੱਗੀ। ਅਮਚੂਰ ਅਤੇ ਅਨਾਰਦਾਨੇ ਨੂੰ ਵੀ ਗਰਮੀ ਲੱਗੀ। ਸਾਰੇ ਹੀ ਲਿਫਾਫੇ ਵਿੱਚੋਂ ਬਾਹਰ ਆਏ। ਨੇੜੇ ਢੱਕਣ ਉੱਤੇ ਪੁਦੀਨਾ ਪਿਆ ਸੀ। ਪੁਦੀਨੇ ਨੂੰ ਵੀ ਢੱਕਣ ਬੜਾ ਗਰਮ ਲੱਗਾ। ਪੁਦੀਨਾ ਢੱਕਣ ਉੱਤੋਂ ਉੱਪਰ ਉੱਤਰ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ ਦਾ ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਉਹਨਾਂ ਦਾ ਜਨਮ 2 ਅਕਤੂਬਰ 1869 ਈਸਵੀ ਨੂੰ ਗੁਜਰਾਤ ਦੇ ਪੋਰਬੰਦਰ ਵਿੱਚ ਹੋਇਆ। ਜਦੋਂ ਉਹਨਾਂ ਦਾ ਜਨਮ ਹੋਇਆ, ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ। ਗਾਂਧੀ ਜੀ ਨੇ ਭਾਰਤ ਨੂੰ ਆਜ਼ਾਦ ਕਰਵਾਉਣ ਲਈ ਦੇਸ਼ ਦੀ ਅਗਵਾਈ ਕੀਤੀ। ਉਹਨਾਂ ਦੇ ਵਿਚਕਾਰ ਬੜੇ ਉੱਚੇ ਅਤੇ ਸੱਚੇ ਸਨ। ਉਹਨਾਂ ਦੀ ਕਹਾਣੀ ਅਤੇ ਕਈ ਕਰਨੀ ਧਰਮ ਬਾਰੇ, ਕਿਸੇ ਜਾਤ ਬਾਰੇ ਕੋਈ ਵੀ ਭਾਵਨਾ ਨਹੀਂ ਸੀ। ਉਹਨਾਂ ਨੇ ਸੱਚਾਈ ਅਤੇ ਹਿੰਸਾ ਦਾ ਮਾਰਗ ਚੁਣਿਆ ਅਤੇ ਜੀਵਨ ਭਰ ਇਸੇ ਹੀ ਰਸਤੇ 'ਤੇ ਚੱਲਦੇ ਰਹੇ। ਆਪਣੇ ਮਹਾਨ ਵਿਚਾਰਾਂ ਕਰਕੇ ਹੀ ਉਹ ਮਹਾਤਮਾ ਬਣੇ। ਗਾਂਧੀ ਜੀ ਜਦੋਂ ਛੋਟੇ ਸਨ ਤਾਂ ਉਹਨਾਂ ਨੂੰ ਸ਼੍ਰੀ ਹਰੀਸ਼ ਚੰਦਰ ਨਾਟਕ ਦੇਖਣ ਦਾ ਮੌਕਾ ਮਿਲਿਆ। ਗਾਂਧੀ ਜੀ ਹਰੀਸ਼ ਚੰਦਰ ਦੇ ਚਰਿੱਤਰ ਰਾਈਟਿੰਗ ਕੰਪੀਟੀਸ਼ਨ ਹੁੰਦਾ, ਉਸ ਵਿੱਚ ਵੀ ਆਪਣਾ ਪਹਿਲਾ ਸਥਾਨ ਹਾਸਿਲ ਕਰਦੀ ਹੈ। ਪੜ੍ਹਾਈ ਦੇ ਟਾਈਮ ਤੋਂ ਬਾਅਦ
ਟਿਊਸ਼ਨ ਦੇ ਵਿੱਚ ਅਤੇ ਇਹ ਘਰ ਦਾ ਹੋਮਵਰਕ ਦੇਣ ਦੀ ਬਜਾਏ ਇਹ ਰਾਈਟਿੰਗ ਕਰਕੇ ਲੈ ਕੇ ਜਾਂਦੀ ਹੈ ਘਰ ਵਿੱਚੋਂ ਐਂਡ ਮੇਰੇ ਕੋਲੋਂ ਲਗਭਗ ਡੇਲੀ ਦੇ ਇਹ 10 ਪੇਜ ਚੈੱਕ ਕਰਵਾਉਂਦੀ ਹੈ। ਬਹੁਤ ਸੋਹਣੀ ਰਾਈਟਿੰਗ, ਬਹੁਤ ਬੱਚੇ ਨੇ ਮਿਹਨਤ ਕਰਕੇ ਬੱਚਾ ਅੱਗੇ ਆਇਆ ਤਾਂ ਮੈਂ ਆਸ ਕਰ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਇਹ ਗ੍ਰੈਂਡ ਫਿਨਾਲੇ ਦੇ ਵਿੱਚੋਂ ਵੀ ਆਪਣਾ ਫਸਟ ਪੋਜੀਸ਼ਨ ਹਾਸਿਲ ਕਰੇ ਔਰ ਸਾਡਾ ਸਭ ਦਾ ਨਾਮ ਰੌਸ਼ਨ ਕਰੇ। ਥੈਂਕ ਯੂ। ਧੰਨਵਾਦ ਕਰਦੀ ਹਾਂ ਕਿ ਮੈਨੂੰ ਇਸ ਪਲੇਟਫਾਰਮ 'ਤੇ ਪਹੁੰਚਾ ਦਿੱਤਾ। ਥੈਂਕ ਯੂ KKHD।